sitting on the dais. We have Mohammad Nazim, who's the lead actor in the movie. See him in a scene recording. Thank you so much, everyone. Especially media. Thank you so much, yeah. आप लोगों टीम अपना टाइम निकाल के हमारे लिए यहाँ बैठे, थैंक यू सो मच। We have the lead actress Sari Soni Vilas, movie के director Ram Shetty, thank you so much। Manindra Valley जी, who is also playing an important character in the movie। Sigal जी, Gurnam Sidhu Gama जी, Sigal जी सारे हूँ। सबसे पहले बहुत-बहुत स्वागत है तुम्हारा कि सारे निकले ये सत्य तुम सारी प्रेस क्योंकि प्रेस ऐसा एक काम है सारे समाज का आईना है जिसने सारा अगे जाके दसना पत्रकार ऐसी चीज है जिन्हें समाज में एक राह देनी है एक दिशा देनी है ये पत्रकार की कल टेढ़ी हो जाती है तो राह टेढ़ी हो जाती है सीधी होती है सीधी ये अज का अज के दौर में पत्रकारिता और सोशल मीडिया का इतना को रोल है वो सारे सू पता कि सरकार भी सारे सोशल मीडिया के आधार से बढ़ लग गई इन्ना प्रचार साड़ी जिहड़ी प्रेस है उहदी अहमियत हो गई है और सब तो वड्डा स्वागत है तुहाडा सारिआं दा एक बार फिर बिग डैडी की पूरी टीम वालों मैं थोड़ा थोड़ा इंट्रोड्यूस करूंगा उस तो बाद साड़े जिहड़े मेन आर्टिस्ट ने साड़े हीरो ने इस फिल्म दे नाज़िम सी उन्हां बारे दसूंगा सारा इस बिग डैडी फिल्म बारे साड़ी ये फिल्म जिहड़ी है आस्ट्रेलिया तो साड़े केशव द्विवेदी जी साड़े प्रोड्यूसर ने जी विरो फिल्म्स आस्ट्रेलिया दे बैनर हेठ साड़ी ये फिल्म बनी है और असी कुछ इहदा पार्ट पंजाब च कीता पंजाब दे अलग-अलग शहर पटियाला संगरूर है लुधियाना चंडीगढ़ भी कुछ पंचकूला पार्ट कीता 20-25 दिन दी जिहड़ी शूट आ साडी सिडनी आस्ट्रेलिया दे उत्थे असी शूट कीता और इस फिल्म दे जिहड़े डायरेक्टर ने इमरान शेख जी बैठे हुए इन्हां दी पहली फिल्म है अपलेटी फिल्म है इन्हां दी पंजाबी दी इस तों पहलां इह सीरियल काफ़ी कर चुके ने और बॉलीवुड दे विच बहुत सारे काम इन्हां ने एज़ असिस्ट कीते ने और बहुत सारे गाने हैं जो सॉन्ग्स है उन्होंने डायरेक्ट किया और पूरे टैलेंटेड असं मानते हैं कि इस फिल्म ना सारी टीम के जो थम ने वो टैलेंटेड ने और क्योंकि टैक्नीकल साउंड होना बहुत जरूरी है उस तो पहला इमरान होना ने थिएटर की एम ए की है पास और बॉम्बे तो बकायदा तालीम ली है 4-5 साल बालाजी प्रोडक्शन तो और फिर तो इस लाइन में आए और सोचा कि यहोजी फिल्म बनाइए कि कितने गलती ना हो और रह लै लैके असी 2 साल इस स्टोरी पर काम किया और उस तो बाद इस मार्केट में आया मोहम्मद नाज़िम होरा बारे मैं थोड़ी इंट्रोड्यूस करावा कि पिछले 7 साल तो तुम स्टार प्लस से सीरियल देख रहे हो साथ निभाना साथिया पहला अहम मोदी का किरदार निभाया उस तो बाद अजकल नवे किरदार जग्गी के रूप में सारे साढ़े हिंदुस्तान जिथे जिथे भी साढ़े हिंदुस्तानी बैठे उन्होंने पता ये उस किरदार ने बेसिकली साढ़े पंजाब के शहर मलेरकोटला तो चांपा ने इतने इन्हों का बचपन गुजरिया और फिर चंडीगढ़ शिफ्ट हुए चंडीगढ़ तो बॉलीवुड तो सदा आया और हम बॉलीवुड से इस तो बाद हिंदी फिल्मों भी 2-3 जड़िया लाइन अपने को कर जा रहे हैं पलेठी पहली फिल्म है नाज़िम होरा की मोहम्मद नाज़िम होरा की और कई असी जो फोटो वगैरह फेसबुक से पाते तो कहते तो सीरीयल वाला मुंडा हिंदी कि होगी पंजाबी कि होगी फिर बकायदा असी प्रेस नोट च भी लिखा बकायदा नीतिका होरां ने कहा कि पंजाबी जरूर लिखो क्योंकि साढ़े एक शाख बन जाती है कि यह तो यार इसनूं पंजाबी नहीं हो क्योंकि पंजाबी फिल्म है तो पंजाबी आनी जरूरी है क्योंकि बहुत सारिया गलतियां असी साढ़े आर्टिस्ट करते हैं और उहदे विच मिस्टेक साड़ी शब्दावली विच साढ़े कोल भी होईयां होणगियां तो असी इस फिल्म नूं लैके बहुत आसमान 21 अप्रैल नूं असी इस फिल्म नूं ओम जी जिहड़ी हैगा बैनर
ਉਹ ਇਹਨੂੰ ਰਿਲੀਜ਼ ਕਰ ਰਿਹਾ ਹੈ ਸਿਨੇਮਾ ਘਰਾਂ ਵਿੱਚ, ਔਰ ਸਪੀਡ ਰੈਕਡ ਇਹਦਾ ਮਿਊਜ਼ਿਕ ਜਿਹੜਾ ਉਹ ਲਾਂਚ ਕਰੇਗਾ, ਔਰ ਇਸ ਨੂੰ 21 ਅਪ੍ਰੈਲ ਨੂੰ ਅਸੀਂ ਲੈ ਕੇ ਆ ਰਹੇ ਹਾਂ। ਉਮੀਦ ਕਰਦੇ ਹਾਂ ਕਿ ਪੂਰੇ ਜਿਹੜੇ ਵਿਸ਼ਵ ਭਾਰਤ 'ਚ ਜਿਹੜੀ ਸਾਡੀ ਫਿਲਮ ਹੈ ਉਹਨੂੰ ਪਿਆਰ ਮਿਲੂਗਾ। ਇਸਦੇ ਮਿਊਜ਼ਿਕ ਬਾਰੇ ਥੋੜ੍ਹਾ ਦੱਸੂੰਗਾ ਕਿ ਬਾਲੀਵੁੱਡ ਦੀਆਂ ਬਹੁਤ ਮਹਾਨ ਹਸਤੀਆਂ, ਉਦਿਤ ਨਾਰਾਇਣ ਜੀ ਵਰਾਂ ਨੇ ਇੱਕ ਗਾਣਾ ਗਾਇਆ, ਫਿਰ ਸ਼ਾਹਿਦ ਮਾਲਿਆ ਉਸਨੇ ਇੱਕ ਗਾਣਾ ਗਾਇਆ, ਫਿਰ ਜਿਹੜਾ ਚਿੱਟਾ ਸੌਂਗ ਹੈ ਜੱਗੀ ਸਿੱਧੂ ਉਹਨਾਂ ਨੇ ਇੱਕ ਗਾਇਆ, ਔਰ ਇਸ ਤੋਂ ਇਲਾਵਾ ਫਿਰੋਜ਼ ਖਾਨ ਸਾਡੇ ਬਹੁਤ ਖੂਬਸੂਰਤ ਆਵਾਜ਼ ਸਾਡੇ ਪੰਜਾਬ ਦੀ, ਉਹਨਾਂ ਨੇ ਇੱਕ ਗਾਣੇ ਵਿੱਚ ਆਵਾਜ਼ ਦਿੱਤੀ ਹੈ, ਔਰ ਇਸ ਫਿਲਮ ਨੂੰ ਲਿਖਿਆ ਬਬਲ ਭੱਟੀ ਹੋਰਾਂ ਨੇ, ਔਰ ਮੈਂ ਇਸ ਤੋਂ ਬਾਅਦ ਮਾਈਕ ਜਿਹੜਾ ਇਮਰਾਨ ਸ਼ੇਖ ਸਾਡੇ ਡਾਇਰੈਕਟਰ ਨੇ ਇਸ ਫਿਲਮ ਦੇ ਉਹ ਸਾਰੀ ਕਾਸਟਿੰਗ ਬਾਰੇ ਔਰ ਫਿਲਮ ਦੀ ਕਹਾਣੀ ਬਾਰੇ ਥੋੜ੍ਹਾ ਦੱਸਣਗੇ, ਉਸ ਤੋਂ ਬਾਅਦ ਮੁਹੰਮਦ ਨਾਜ਼ਿਮ ਜੀ ਗੱਲ ਕਰਨਗੇ। ਜੀ ਇਮਰਾਨ, ਥੈਂਕ ਯੂ ਸੋ ਮਚ। ਯਹੋ ਕੇ ਕਾਮਯਾਬ ਜ਼ਮਾਨੇ ਕੋ ਜੀਤ ਲੋ, ਯਾ ਇਸ ਤਰ੍ਹਾਂ ਮਿਟਾ ਕੇ ਕਹੀਂ ਪੇ ਨਿਸ਼ਾਨਾ ਹੋ। ਆਜ ਕੇ ਹਮਾਰੇ ਵਾਲੋਂ ਸੇ ਮਿਹਰਬਾਨ ਕਾਬਿਲ ਇਹਤਰਾਮ ਸਭੀ ਪ੍ਰੈਸ ਵਾਲੋਂ ਕੋ ਇਮਰਾਨ ਕਾ ਸਹਾਇ ਮੁਹੱਬਤ। ਮੈਂ ਅਕੇਲਾ ਹੀ ਚਲਾ ਥਾ ਜਾਨਵੇ ਮੰਜ਼ਿਲ ਮਗਰ, ਲੋਕ ਸਾਥ ਆਤੇ ਗਏ ਔਰ ਕਾਰਵਾਂ ਬਣਤਾ ਗਿਆ। ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਸਾਰੀ ਪ੍ਰੈਸ ਦਾ, ਅਤੇ ਸਭ ਤੋਂ ਵੱਡਾ ਥੈਂਕਸ ਮੇਰੇ ਵੱਡੇ ਵੀਰ ਕੇਸ਼ਵ ਦਿਵੇਦੀ ਜਿਨ੍ਹਾਂ ਨੇ ਫਿਲਮ ਪ੍ਰੋਡਿਊਸ ਕੀਤੀ ਅਤੇ ਮੈਨੂੰ ਐਜ਼ ਏ ਡੈਬਿਊ ਡਾਇਰੈਕਸ਼ਨ ਦਾ ਜਿਹੜਾ ਮੌਕਾ ਦਿੱਤਾ, ਮੇਰੇ 'ਤੇ ਟਰਸ ਕੀਤਾ। ਉਮੀਦ ਕਰਦਾ ਕਿ ਆਡੀਅੰਸ ਨੂੰ ਵੀ ਇਹ ਫਿਲਮ ਇੱਕ ਨਿਵੇਕਲਾ ਜਿਹੜਾ ਵਿਸ਼ਾ ਉਹ ਲੱਗੇਗਾ, ਅਤੇ ਸਾਰਿਆਂ ਨੂੰ ਆਸ ਹੁੰਦੀ ਹੈ ਕਿ ਫਿਲਮ ਜਦੋਂ ਬੰਦਾ ਬਣਾਉਂਦਾ ਉਹ ਬੱਚੇ ਦੀ ਤਰ੍ਹਾਂ ਉਹਨੂੰ ਦੇਖਦਾ ਕਿ ਮੇਰੀ ਫਿਲਮ ਵਧੀਆ, ਬਾਕੀ ਸਾਰਾ ਜਿਹੜਾ ਕੰਮ ਹੈ ਆਡੀਅੰਸ ਦੇ ਹੱਥ ਹੈ। ਰੱਬ ਜੀ 'ਤੇ ਮਿਹਰ ਕਰਦਾ ਉਹ ਸਕਸੈਸ ਹੋ ਜਾਂਦਾ, ਅਤੇ ਰੱਬ ਜੀ ਤੋਂ ਮੇਰੇ ਹੱਥ ਚੱਕ ਲੈਂਦਾ ਫਿਰ ਉਹ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ। ਥੈਂਕ ਯੂ ਸੋ ਮੱਚ। ਮੇਰਾ ਵੀਰ ਮੁਹੰਮਦ ਨਾਜ਼ਿਮ ਮੇਰਾ ਭਰਾ ਹੈ, ਇਹਨੇ ਮੇਰਾ ਬਹੁਤ ਸਾਥ ਦਿੱਤਾ ਹੈ, ਮੈਨੂੰ ਐਪਰੀਸ਼ੀਏਟ ਕੀਤਾ ਹੈ ਕਿ ਹਾਂ ਤੂੰ ਕਰੇਗਾ, ਤੂੰ ਕਿਸੇ ਦੀ ਸੁਣਨੀ ਨਹੀਂ। ਬਹੁਤ ਬਹੁਤ ਥੈਂਕ ਯੂ ਵੱਡੇ ਵੀਰ ਮੁਹੰਮਦ ਨਾਜ਼ਿਮ ਦਾ, ਗੁਰਨਾਮ ਸਿੱਧੂ ਦਾ ਜੋ ਕਿ ਬਹੁਤ ਹੀ ਅੱਛਾ ਟੈਲੈਂਟਡ ਰਾਈਟਰ ਹੈ, ਰਾਸ਼ਟਰਪਤੀ ਅਵਾਰਡ ਵਿਨਰ ਹੈ। ਮੈਨੂੰ ਫਖਰ ਹੈ ਕਿ ਮੈਂ ਇੱਕ ਐਸੇ ਚਿਹਰਿਆਂ ਦੇ ਨਾਲ ਕੰਮ ਕਰ ਰਿਹਾ ਹਾਂ। ਜਦੋਂ ਬੰਦਾ ਡੈਬਿਊ ਕਰਦਾ ਤਾਂ ਉਹਦੇ ਲਈ ਮੁਸ਼ਕਿਲ ਹੁੰਦੀ ਹੈ ਕਿ ਕਿਸ ਤਰ੍ਹਾਂ ਮੈਂ ਟ੍ਰੀਟ ਕਰੂੰਗਾ। ਮੇਰਾ ਸਾਰਾ ਗਰੁੱਪ ਇੰਨਾ ਵਧੀਆ ਸੀ, ਸਾਰੇ ਗਰੁੱਪ ਦਾ ਥੈਂਕਸ, ਜੇ ਕਿ ਬਿਹਾਈਂਡ ਦਾ ਕੈਮਰਾ ਹੁੰਦੇ ਨੇ ਟਾਂਡਾ ਸਰ ਜੋ ਕਿ ਬਾਬਾ ਬੋਰ ਕਹੇ ਜਾਂਦੇ ਨੇ ਬਾਲੀਵੁੱਡ ਸਿਨੇਮਾ ਦੇ, ਜਿਹਦੇ ਬਹੁਤ ਹੀ ਅੱਛੀਆਂ ਅੱਛੀਆਂ ਫਿਲਮਾਂ ਕੀਤੀਆਂ ਨੇ, ਦ ਬਰਨਿੰਗ ਟ੍ਰੇਨ, ਤਹਿਲਕਾ, ਹਕੂਮਤ, ਐਲਾਨੇ ਜੰਗ, ਇਸ ਤਰ੍ਹਾਂ ਦੇ ਕੈਮਰਾਮੈਨ ਜਿਹੜੇ ਕਿ ਮੇਰੀ ਫਿਲਮ ਦੇ DOP ਨੇ। ਥੈਂਕ ਯੂ ਸੋ ਮਚ ਟਾਂਡਾ ਸਰ, ਅੱਜ ਸਾਡੇ ਵਿੱਚ ਨਹੀਂ, ਉਹ ਫਿਲਮ ਦੇ ਸ਼ੂਟ ਕਰ ਰਹੇ ਨੇ ਜਿੰਦਾ ਤੇ, ਅਤੇ ਥੈਂਕ ਯੂ ਸੋ ਮਚ ਸਾਰੀ ਪ੍ਰੈਸ ਦਾ, ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਹੋ, ਤੁਸੀਂ ਜੋ ਲਿਖੋਗੇ ਅੱਛੇ ਲਿਖੋਗੇ, ਤੁਹਾਨੂੰ ਟ੍ਰੇਲਰ ਦਾ ਜੋ ਲੱਗਿਆ ਉਹਦੇ ਬਾਰੇ ਵੀ ਪਲੀਜ਼ ਤੁਸੀਂ ਲਿਖੋਗੇ, ਬਾਕੀ ਫਿਲਮ ਦੇਖ ਕੇ ਸਾਰਿਆਂ ਨੂੰ ਪਤਾ ਲੱਗੋਗੇ ਕਿ ਅਸੀਂ ਕੀ ਬਣਾਇਆ। ਥੈਂਕ ਯੂ ਸੋ ਮਚ ਮੇਰੇ ਉਸਤਾਦ ਫੌਜੀ ਇੱਥੇ ਆਏ ਨੇ, ਮੁਦਕਾ ਜੀ ਨੇ, ਸਾਰੀ ਟੀਮ, ਸੁਬਾਨ, ਬਾਬੂ ਤਸਲੀਮ, ਸ਼ੈਂਡੀ, ਸਾਰਿਆਂ ਥੈਂਕਸ, ਬਹੁਤ ਮਿਹਰਬਾਨੀ। ਮਨਿੰਦਰ ਵੈਲੀ ਕੱਛਾ ਇਸ ਟਾਈਮ ਮੇਰੇ ਨਾਲ ਬੈਠਾ, ਸੈਬੀ ਸੁਰੀ ਇਸ ਫਿਲਮ ਤੋਂ ਡੈਬਿਊ ਕਰ ਰਹੀ ਹੈ, ਬਹੁਤ ਹੀ ਅੱਛੀ ਐਕਟਰਸ ਹੈ, ਬਾਕੀ ਫਿਲਮ ਦੇਖ ਕੇ ਸਾਰਿਆਂ ਨੂੰ ਪਤਾ ਲੱਗੂਗਾ। ਥੈਂਕ ਯੂ ਸੋ ਮਚ। ਹੁਣ ਮੈਂ ਮਾਈਕ ਦੇ ਰਿਹਾ ਮੇਰੇ ਵੱਡੇ ਵੀਰ ਨਾਜ਼ਿਮ ਨੂੰ। ਸਭ ਤੋਂ ਪਹਿਲਾਂ ਤਾਂ ਇਹ ਮੈਨੂੰ ਦੱਸੋ ਟ੍ਰੇਲਰ ਕਿੱਦਾਂ ਲੱਗਾ? ਸੀਰੀਅਸਲੀ, ਓਨੈਸਟਲੀ, ਐਜ਼ ਅ ਪ੍ਰੈਸਨ ਮੈਂ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਕਿੱਦਾਂ ਟ੍ਰੇਲਰ ਲੱਗਾ? ਮਤਲਬ ਸਾਡਾ ਤਾਂ ਕੰਮ ਹੈਗਾ ਹੀ ਹੈ, ਅਸੀਂ ਤਾਂ ਕੀਤਾ ਹੀ ਹੈ, ਇਮਰਾਨ ਨੇ ਕੀਤਾ ਹੈ, ਅਮਰ ਨੇ ਕੀਤਾ ਹੈ, ਅਤੇ ਬਾਕੀ ਸਾਰੇ ਆਰਟਿਸਟ ਵੀ ਬੈਠੀ ਹੈ। ਮਤਲਬ ਤੁਹਾਨੂੰ ਥੋੜ੍ਹਾ ਜਿਹਾ ਲੱਗਿਆ ਥੋੜ੍ਹਾ ਡਿਫਰੈਂਟ ਹੈਗਾ ਪੰਜਾਬੀ ਇੰਡਸਟਰੀ 'ਚ, ਮੈਂ ਕਹਿੰਦਾ ਕੁਛ ਬੋਲ ਦਿਓ ਯਾਰ। ਮਤਲਬ ਇਸ ਚੀਜ਼ ਨੂੰ ਅਸੀਂ ਪਿਛਲੇ 3 ਸਾਲ ਤੋਂ ਮਿਹਨਤ ਕਰ ਰਹੇ ਹਾਂ, ਲਾਸਟ 3 ਇਅਰਸ, ਔਰ ਇੰਨੀ ਮਿਹਨਤ ਕੀਤੀ ਹੈ ਕਿ ਯਾਰ ਵੀ ਜਦੋਂ ਇਹ ਚੀਜ਼ ਬਣੂਗੀ ਨਾ, ਮਤਲਬ ਡਿਫਰੈਂਟ ਹੋਵੇ। ਮੈਨੂੰ ਬਹੁਤ ਲੋਕਾਂ ਨੇ ਕਿਹਾ ਯਾਰ ਤੇਰੀ ਬਾਡੀ ਬਹੁਤ ਵਧੀਆ ਹੈ, ਤੂੰ ਐਕਸ਼ਨ ਫਿਲਮ ਕਰ ਜਾਂ ਰੋਮਾਂਟਿਕ ਫਿਲਮ ਕਰ, ਪਰ ਮੈਂ ਕਿਹਾ ਵੀ ਨਹੀਂ, ਮੈਂ ਕੁਛ ਡਿਫਰੈਂਟ ਕਰਨਾ ਚਾਹੁੰਦਾ, ਜਦੋਂ ਡਿਫਰੈਂਟ ਆਊਗਾ ਉਦੋਂ ਕੁਛ ਕਰੂੰਗਾ, ਕਿਉਂਕਿ ਇਸ ਤੋਂ ਪਹਿਲਾਂ ਮੈਂ ਇੱਕ ਫਿਲਮ ਕਰ ਚੁੱਕਿਆ ਪੰਜਾਬੀ, ਇਨਸ਼ਾਅੱਲਾ ਉਹ ਵੀ ਅਗਲੇ ਸਾਲ ਤੱਕ ਰਿਲੀਜ਼ ਹੋ ਜੂਗੀ ਜੇ ਆਪਣੀ ਮਿਹਨਤ ਕੀਤੀ ਨਾ, ਅਤੇ ਉਸ ਤੋਂ ਬਾਅਦ ਮੈਂ ਇੱਕ ਹਿੰਦੀ ਫਿਲਮ ਵੀ ਕੀਤੀ ਸੀ ਐਜ਼ ਯੂਟਿਊਬ ਲਈ, 666 ਉਹ ਵੀ ਆ ਚੁੱਕੀ ਹੈ। ਅਤੇ ਹੁਣ ਜਦੋਂ ਇਹ ਫਿਲਮ ਬਣੀ ਸੀ ਉਸ ਤੋਂ ਪਹਿਲਾਂ ਇਹ 2 ਵਾਰ ਬਣ ਚੁੱਕੀ ਹੈ ਫਿਲਮ,
ਮੈਂ ਤੁਹਾਨੂੰ ਆਨੈਸਟਲੀ ਦੱਸਾਂ, ਅੱਜ ਟ੍ਰੇਲਰ ਦੇਖੇ ਅਸੀਂ, ਇਹ ਟ੍ਰੇਲਰ ਅੱਜ ਮੈਂ ਤੁਹਾਡੇ ਨਾਲ ਦੇਖਿਆ, ਮੈਂ ਟ੍ਰੇਲਰ ਵੀ ਨਹੀਂ ਦੇਖਿਆ ਫਿਲਮ ਦਾ, ਕਿਉਂਕਿ ਮੈਂ ਇਮਰਾਨ ਕਿਹਾ ਸੀਗਾ ਮੈਨੂੰ ਇੰਨਾ ਟਰੱਸਟ ਹੈ ਇਮਰਾਨ ਤੁਹਾਡੀ ਟੀਮ ਦੇ ਉੱਪਰ ਕਿ ਜਦੋਂ ਫਿਲਮ ਪੂਰੀ ਹੋ ਜੂਗੀ ਕੰਪਲੀਟ ਮੈਨੂੰ ਉਦੋਂ ਦਿਖਾਈ, ਉਸ ਤੋਂ ਪਹਿਲਾਂ ਮੈਨੂੰ ਫਿਲਮ ਨਾ ਦਿਖਾਈ। ਬਿਕੋਜ਼ ਹਰ ਆਰਟਿਸਟ ਨੂੰ ਇੱਕ ਹੁੰਦਾ ਹੈ ਕਿ ਯਾਰ ਮੈਂ ਕੰਮ ਕੀਤਾ ਫਟਾਫਟ ਦੇਖਾਂ, ਮੈਂ ਦੇਖਾਂ, ਮੈਂ ਦੇਖੋ ਅੱਜ ਗਲਤੀ ਕਰਦਾ, ਬਟ ਨਹੀਂ, ਮੈਂ ਹਮੇਸ਼ਾ ਆਲਵੇਜ਼ ਇਹਦੇ ਉੱਪਰ ਟਰੱਸਟ ਕੀਤਾ ਵੀ ਠੀਕ ਹੈ ਯਾਰ, ਵੀ ਜਿਵੇਂ ਤੂੰ ਕਹੇਗਾ ਮੈਂ ਉਵੇਂ ਹੀ ਕਰੂੰਗਾ, ਜਿੱਦਾਂ ਤੂੰ ਕਹੇਗਾ ਉਵੇਂ ਹੀ ਹੋਊਗਾ। ਮੈਂ ਆਪਣਾ ਸੀਰੀਅਲ ਵੀ ਛੱਡ ਕੇ ਆਉਂਦਾ ਰਿਹਾ, ਸੀਰੀਅਲ 'ਚੋਂ ਛੱਡ ਵੀ ਦਿੱਤਾ ਸੀਗਾ ਸੀਰੀਅਲ ਇੱਕ ਵਾਰੀ ਦਾ, ਵੀ ਯਾਰ ਮੈਂ ਫਿਲਮ ਕਰਨੀ ਹੈ ਔਰ ਬਹੁਤ ਵਧੀਆ ਫਿਲਮ ਆ, ਬਹੁਤ ਡਿਫਰੈਂਟ ਫਿਲਮ ਹੈ, ਅਤੇ ਮਨਿੰਦਰ ਵੈਲੀ ਬੈਠਾ ਬਹੁਤ ਵਧੀਆ ਆਰਟਿਸਟ ਹੈ, ਮੇਰਾ ਇਹਦਾ ਬਹੁਤ ਵਧੀਆ ਕੰਬੀਨੇਸ਼ਨ ਸੀਗਾ ਫਿਲਮ 'ਚ, ਸੈਫੀ ਸੁਰੀ ਮਤਲਬ ਐਜ਼ ਐਨ ਕੋ ਐਕਟਰ ਹੈ ਮੇਰੀ, ਬਹੁਤ ਹੀ ਡੀਸੈਂਟ ਹੈ, ਬਹੁਤ ਹੰਬਲ ਹੈ, ਐਜ਼ ਐਨ ਬਹੁਤ ਕੁਛ ਸਿੱਖਦੀ ਰਹੀ ਹੈ ਔਰ ਸਿਖਾਉਂਦੀ ਵੀ ਰਹੀ ਹੈ। ਬਾਕੀ ਗੁਰਨਾਮ ਜੀ ਨੇ, ਇਹਨਾਂ ਦਾ ਨਾਮ ਤਾਂ ਹੈਗੀ ਇੰਡਸਟਰੀ 'ਚ ਕਾਫੀ ਟਾਈਮ ਤੋਂ, ਮਤਲਬ ਐਜ਼ ਐਨ ਵਧੀਆ ਵਧੀਆ ਗੀਤ ਲਿਖੇ, ਹੁਣ ਪਿੱਛੇ ਕਹਿੰਦਾ ਗਾਣਾ ਲਿਖਿਆ ਸੀਗਾ, ਬਹੁਤ ਹਿੱਟ ਗਾਣਾ ਹੋਇਆ ਸੀ ਇਹਨਾਂ ਦਾ। ਤਾਂ ਉਸ ਤੋਂ ਬਾਅਦ ਮੇਰੀ ਇਹ ਜਿਹੜੀ ਟੀਮ ਹੈ ਸਾਡੀ, ਜਿਹੜੀ ਯੰਗ ਟੀਮ ਹੈ ਸਾਡੀ, ਸੋ ਮੈਨੂੰ ਇਹ ਨਹੀਂ ਸੀਗਾ ਕੋਈ ਵੀ ਮੈਂ ਪੁਰਾਣਾ ਬੰਦਾ ਲਵਾਂ ਜਾਂ ਕੋਈ ਬੜਾ ਆਰਟਿਸਟ ਹੋਵੇ ਜਾਂ ਕੋਈ ਬੜਾ ਵੈਲਿਊ ਹੋਵੇ, ਨਹੀਂ, ਮੈਨੂੰ ਇਹ ਸੀਗਾ ਵੀ ਜਦ ਤੱਕ ਕੋਈ ਕੰਸੈਪਟ ਬਣਦਾ ਨਾ, ਜਦੋਂ ਉਹ 'ਚ ਲੋਕ ਜੁੜਦੇ ਨੇ ਕੋਈ ਚੰਗੀ ਚੀਜ਼ ਨਾਲ, ਜੋ ਚੀਜ਼ ਬਣਦੀ ਹੈ ਫਿਰ ਉਹ 'ਚ ਬੈਨਰ ਜਾਂ ਵੱਡੇ ਆਰਟਿਸਟ ਨੂੰ ਦੇਖਿਆ ਤਾਂ ਕੰਟੈਂਟ ਦੇਖਿਆ ਜਾਂਦਾ, ਕੰਟੈਂਟ ਕੀ ਹੈ ਉਹ ਦੇਖ ਕੇ ਲੋਕ ਤਜੁਰਬਾ ਲਾਉਂਦੇ ਨੇ ਕਿ ਲੋਕ ਕੀ ਕਰ ਸਕਦੇ ਨੇ। ਬਹੁਤ ਸਾਰੀ ਫਿਲਮਾਂ ਐਸੇ ਨਵੇਂ ਆਰਟਿਸਟ ਹੁੰਦੇ ਨੇ, ਹਰ ਇਨਸਾਨ ਨਵੀਂ ਚੀਜ਼ ਤੋਂ ਸ਼ੁਰੂ ਕਰਦਾ, ਲੋਕਾਂ ਨੂੰ ਲੱਗਦਾ ਵੀ ਇਹ ਨਵਾਂ ਬੈਨਰ ਹੈ, ਨਵੀਂ ਫਿਲਮ ਹੈ, ਨਵੇਂ ਆਰਟਿਸਟ ਨੇ, ਬਟ ਮੈਂ ਦਾਅਵੇ ਨਾਲ ਕਹਿ ਰਿਹਾ ਜਦੋਂ ਫਿਲਮ ਥੀਏਟਰ 'ਚ ਆਉਗੀ ਨਾ ਲੋਕ ਜੇ ਨਾ ਰੋਕੇ ਨਿਕਲੇ ਫਿਰ ਕਿਉਂ ਨਹੀਂ। ਬਾਕੀ ਛੋਟੀ ਗੱਲ ਇੱਕ ਇਹ ਹੈ ਕਿ ਬਾਕੀ ਛੋਟੀ ਹੋਰ ਗੱਲ ਇਹ ਹੈ ਕਿ ਅਸੀਂ ਪਿਛਲੇ 2 ਸਾਲ ਤੋਂ ਜਦ ਫਿਲਮ ਸ਼ੁਰੂ ਕੀਤੀ ਸੀ, ਭਾਈ ਨੇ ਖੁਦ ਸ਼ੁਰੂ ਕੀਤੀ, ਉਸ ਤੋਂ ਬਾਅਦ ਭਾਈ ਨੇ ਫਿਰ ਛੱਡਤੀ, ਫਿਰ ਦੁਬਾਰਾ ਆਰਟਿਸਟ ਲੱਗਦੇ ਭਾਈ ਨੇ ਫਿਰ ਸ਼ੁਰੂ ਕੀਤੀ, ਫਿਰ ਇਮਰਾਨ ਮੇਰੇ ਕੋਲ ਆਇਆ, ਇਮਰਾਨ ਨੇ ਕਿਹਾ ਵੀ ਆਪਾਂ ਫਿਲਮ ਕਰਦੀ ਹੈ, ਅਤੇ ਮੈਂ ਇਮਰਾਨ ਨੂੰ ਉਦੋਂ ਕਿਹਾ ਸੀ ਇਮਰਾਨ 1 ਸਾਲ ਮਿਲਦੇ ਤੇ ਉਸ ਤੋਂ ਬਾਅਦ ਆਪਾਂ ਫਿਲਮ ਕਰਦੇ। ਤਾਂ ਅਸੀਂ 2013 ਤੋਂ ਲੱਗੇ ਸੀਗੇ ਇਸ ਕੰਸੈਪਟ ਦੇ ਵਿੱਚ, ਅਤੇ 2016 ਜਾ ਕੇ ਸ਼ੁਰੂ ਕੀਤੀ ਕੰਸੈਪਟ, ਅਤੇ ਬਸ ਰੱਬ ਦਾ ਮਿਹਰ ਹੈ, ਬਾਕੀ ਦੇਖਦੇ ਜੀ ਹੁਣ 21 ਤਰੀਕ ਨੂੰ, ਥੋੜ੍ਹੀ ਬਸ ਦੁਆ ਚਾਹੀਦੀ, ਆਸ਼ੀਰਵਾਦ ਚਾਹੀਦਾ ਸਾਰਿਆਂ ਨੂੰ, ਵੱਡਿਆਂ ਦਾ, ਭਰਾਵਾਂ ਦਾ, ਬਸ ਇਹ ਯੋਗਦਾਨ ਹੋਵੇ ਸਾਡੇ ਲਈ ਬਹੁਤ ਹੈ। ਥੈਂਕ ਯੂ ਸੋ ਮਚ। ਹੈਲੋ ਐਵਰੀਵਨ, ਅਤੇ ਮੈਂ ਇਸ ਫਿਲਮ ਤੋਂ ਮੈਂ ਸੈਬੀ ਹੂੰ। ਪਹਿਲੇ ਮੈਂ ਫੈਸ਼ਨ ਸ਼ੋਅਜ਼ ਕੀਤੇ ਹੈ, ਮਾਡਲਿੰਗ ਸ਼ੋਅਜ਼ ਕੀਤੇ ਹੈ, ਐਂਡ ਮੈਂ ਕਾਫੀ ਪ੍ਰਿੰਟ ਸ਼ੂਟਸ ਵੀ ਕੀਤੇ ਹੈ। ਐਕਟਿੰਗ 'ਚ ਮੇਰਾ ਪਹਿਲਾ ਡੈਬਿਊ ਹੈ, ਅਤੇ ਮੈਂ ਇਮਰਾਨ ਸਰ ਨੂੰ ਥੈਂਕ ਯੂ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਲੱਗਿਆ ਕਿ ਮੈਂ ਇਸ ਐਕਟਿੰਗ ਕਰ ਸਕਦੀ ਹਾਂ ਇਸ ਫਿਲਮ 'ਚ, ਐਂਡ ਇਸ ਰੋਲ ਲਈ ਪਰਫੈਕਟ ਹਾਂ। ਸੇ ਤੋ ਐਂਡ ਮੈਨੂੰ ਕੰਮ ਕਰਕੇ ਬਹੁਤ ਅੱਛਾ ਐਕਸਪੀਰੀਅੰਸ ਲੱਗਿਆ, ਕਿਉਂਕਿ ਸਾਰੇ ਜੋ ਟੀਮ ਮੈਂਬਰਸ ਹੈ ਉਹਨਾਂ ਨੇ ਬਹੁਤ ਮਤਲਬ ਮੇਰੇ ਨਾਲ ਬਹੁਤ ਅੱਛੀ ਤਰ੍ਹਾਂ ਰੱਖਿਆ, ਮੈਨੂੰ ਮਤਲਬ ਐਜ਼ ਅ ਟੀਮ ਮੈਂਬਰ ਬਹੁਤ ਅੱਛਾ ਲੱਗਿਆ, ਸਭ ਨਾਲ ਬਹੁਤ ਅੱਛਾ ਟ੍ਰੀਟ ਕੀਤਾ, ਅਤੇ ਮੈਂ ਐਂਡ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਐਕਟਿੰਗ 'ਚ ਵੀ, ਐਂਡ ਬਹੁਤ ਕੁਛ ਸਿੱਖਣ ਨੂੰ ਮਿਲਿਆ ਕਿ ਨਾਜ਼ਿਮ ਤੋਂ ਵੀ ਮੈਨੂੰ ਐਕਟਿੰਗ 'ਚ ਵੀ ਸੀਨ ਨਹੀਂ ਹੁੰਦਾ ਸੀ ਠੀਕ, ਅਤੇ ਉਹ ਗਾਈਡ ਕਰਦੇ ਸੀ ਕਿ ਇੰਝ ਕਰੋ, ਤਾਂ ਸਭ ਨੇ ਬਹੁਤ ਗਾਈਡ ਕੀਤਾ, ਪਿਆਰ ਨਾਲ ਸਮਝਾਇਆ, ਕਿਸੇ ਨੇ ਡਾਂਟਿਆ ਨਹੀਂ। ਐਂਡ ਮਨਿੰਦਰ ਜੀ ਨੇ ਵੀ ਬਹੁਤ ਕੁਛ ਸਿਖਾਇਆ, ਅਤੇ ਮੈਂ ਬਹੁਤ ਥੈਂਕ ਯੂ ਕਰਨਾ ਚਾਹੂੰਗੀ, ਐਂਡ ਮੈਂ ਬਹੁਤ ਐਕਸਾਈਟਿਡ ਹਾਂ, ਆਈ ਹੋਪ ਕਿ ਸਭ ਨੂੰ ਬਹੁਤ ਅੱਛੀ ਲੱਗੇ ਮੂਵੀ, ਐਂਡ ਆਈ ਐਮ ਵੈਰੀ ਐਕਸਾਈਟਿਡ। ਥੈਂਕ ਯੂ ਮਨਿੰਦਰ ਜੀ। ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਤੁਹਾਨੂੰ ਸਾਰੇ ਦਾ ਮੈਂ ਤਾਂ ਐਂਡ 'ਚ ਆਇਆ ਵੀ ਮੈਂ ਥੈਂਕ ਯੂ ਵੀ ਕਹਿ ਦਿੰਦਾ ਸਾਰਿਆਂ ਦਾ। ਅਤੇ ਛੋਟੀ ਜਿਹੀ ਗੱਲ ਵੀ ਜਿਵੇਂ ਨਾਜ਼ਿਮ ਵੀਰੇ ਨੇ ਕਿਹਾ ਵੀ
ਫਿਲਮ ਦੇ ਉੱਤੇ ਮਿਹਨਤ ਕਾਫੀ ਕੀਤੀ ਹੈ ਤੇ ਮੈਨੂੰ ਪਰਸਨਲੀ ਵੀ ਲੱਗਦਾ ਵੀ ਥੋੜਾ ਡਿਫਰੈਂਟ ਕਨਸੈਪਟ ਹੈ, ਬੇਸਿਕਲੀ ਸੀਰੀਅਸ ਫਿਲਮ ਹੈ ਥੋੜੀ ਜੀ। ਮੈਂ ਹੁਣ ਤੱਕ ਕੌਮੇਡੀ ਟਰੈਕ ਨੂੰ ਕਰਦਾ ਆਇਆ, ਇਹਦੇ 'ਚ ਵੀ ਕਿਤੇ ਤਾਂ ਕਿਤੇ ਚਲੋ ਜਿੰਨਾ ਕੁ ਕਰ ਸਕੇ ਕਨਸੈਪਟ ਦੇ ਹਿਸਾਬ ਨਾਲ। ਪਰਸਨਲੀ ਮੈਨੂੰ ਲੱਗਦਾ ਵੀ ਪੰਜਾਬੀ ਫਿਲਮ ਇੰਡਸਟਰੀ ਡਿਫਰੈਂਟ ਕਨਸੈਪਟ ਹੈ ਅਤੇ ਆਡੀਅੰਸ ਜਦੋਂ ਵੀ ਥੀਏਟਰ ਦੇ ਵਿੱਚ ਜਾਊਗੀ ਹੋਪਫੁਲੀ ਉਹ ਲਾਈਕ ਕਰੂਗੀ ਇਸ ਕਨਸੈਪਟ ਨੂੰ। ਬਾਕੀ ਤੁਹਾਡਾ ਆਪਣਾ ਵਿਊ ਹੈ ਉਹ ਪਰਸਨਲੀ ਤੁਹਾਨੂੰ ਪਤਾ ਵੀ ਤੁਹਾਨੂੰ ਟ੍ਰੇਲਰ ਕਿਵੇਂ ਦਾ ਲੱਗਿਆ। ਅਤੇ ਬਾਕੀ 21 April ਨੂੰ ਫਿਲਮ ਆ ਰਹੀ ਹੈ ਅਤੇ ਆਪਾਂ 20 April ਨੂੰ ਮਿਲਾਂਗੇ ਫਿਰ ਇੱਕ ਵਾਰੀ ਅਤੇ 21 April ਹੋਰ ਦੇਖਦੇ ਹਾਂ। ਬਾਕੀ ਵਾਹਿਗੁਰੂ ਮਿਹਨਤ ਕਰੇ, ਥੈਂਕ ਯੂ। ਹਾਂ ਇਹ ਬਹੁਤ ਵਧੀਆ ਸਵਾਲ ਹੈ ਕਿ ਮਾਂ ਨੂੰ ਅਤੇ ਬਾਪ ਨੂੰ ਲੈ ਕੇ ਫਿਲਮਾਂ ਬਣਦੀਆਂ ਨੇ ਜਾਂ ਬੇਟਿਆਂ ਨੂੰ ਬੱਚਿਆਂ ਨੂੰ ਲੈ ਕੇ ਬਣਦੀਆਂ। ਇਸ ਫਿਲਮ ਦੇ ਵਿੱਚ ਮਤਲਬ ਡਿਫਰੈਂਟ ਇਹ ਹੈ ਕਿ ਇੱਕ ਇਨਸਾਨ ਐਸਾ ਹੈ ਕਿ ਜੋ ਆਪਣੀ ਲਾਈਫ ਖੁਦ ਇੰਜੋਏ ਕਰਦਾ ਹੈ, ਹੁਣ ਕੋਈ ਟੈਨਸ਼ਨ ਨਹੀਂ ਲੱਗਦੀ, ਪੈਸਾ ਹੈ, ਸਭ ਕੁਛ ਹੈ, ਫੈਮਿਲੀ ਹੈ। ਸਡਨਲੀ ਇੱਕ ਜ਼ਿੰਦਗੀ 'ਚ ਇੱਕ ਇੰਸੀਡੈਂਟ ਹੁੰਦਾ ਬੱਚੇ ਦੇ ਨਾਲ, ਫਿਰ ਉਹ ਇੱਕ ਸਸਪੈਂਸ ਹੈ, ਮੈਂ ਦੱਸ ਦੂੰ ਤਾਂ ਫਿਰ ਮਜ਼ਾ ਨਹੀਂ ਆਊਗਾ, ਤਾਂ ਥੋੜ੍ਹਾ ਛੁਪਾ ਕੇ ਰੱਖਿਆ ਸੀ। ਸੋ ਬੱਚਾ ਜਦੋਂ ਲਾਈਫ 'ਚ ਆਏ ਤਾਂ ਬੰਦੇ ਦੀ ਲਾਈਫ ਕਿੱਦਾਂ ਚੇਂਜ ਹੁੰਦੀ ਹੈ, ਕਿਉਂਕਿ ਇੱਕ ਇਨਸਾਨ ਜੋ ਆਪਣੀ ਰਿਸਪੋਂਸਿਬਿਲਿਟੀ ਨੂੰ ਸਮਝਦੇ ਨਹੀਂ ਕੁਛ ਨਹੀਂ, ਵੀ ਯਾਰ ਫੰਡ ਕਰਨਾ, ਕਾਲਜ ਜਾਣਾ, ਪੈਸੇ ਉਡਾਉਣੇ ਮਾਂ ਬਾਪ ਦੇ, ਵਧੀਆ ਪੈਸਾ, ਤਾਂ ਉਹ ਆਪਣੇ ਆਪ ਨੂੰ ਉਸ ਨਾਲ ਜੀ ਰਿਹਾ ਵੀ ਮੈਂ ਇੱਕ ਰਾਜਾ। ਸਡਨਲੀ ਲਾਈਫ 'ਚ ਬੱਚਾ ਆਉਂਦਾ ਹੈ, ਪਹਿਲਾਂ ਬੱਚੇ ਨੂੰ ਵੀ ਥੋੜ੍ਹਾ ਜਿਹਾ ਖਰਾਬ ਕਰਦੇ, ਮੈਂ ਤਾਂ ਯਾਰ ਇਸ ਲਈ ਰਹਿਣਾ, ਤੂੰ ਇਸ ਲਈ ਰਹਿ। ਫਿਰ ਜਦੋਂ ਬੱਚੇ ਰਿਸਪੋਂਸੀਬਿਲਿਟੀ ਨੂੰ ਸਮਝ ਆਉਂਦੀ ਬੱਚੇ ਕੀ ਨੇ, ਬੇਸਿਕਲੀ ਆਪਾਂ ਇੱਕ ਜਦੋਂ ਪੌਦਾ ਲਾਉਂਦੇ ਹਾਂ ਨਾ ਆਪਾਂ ਪਤਾ ਚੱਲ ਜਾਂਦਾ ਵੀ ਆਪਾਂ ਇਹਦੇ ਕੀ ਕਰਨਾ, ਆਪਣੇ ਨੂੰ ਸੰਭਾਲਣਾ ਜਾਂ ਨਹੀਂ ਸੰਭਾਲਣਾ। ਇੱਕ ਹੁੰਦਾ ਵੀ ਪੌਦਾ ਲਾ ਤਾ, ਪਾਣੀ ਦੇ ਦਿੱਤਾ, ਦੁੱਧ ਖਤਮ। ਜੇ ਉਹਨੂੰ ਪਾਣੀ ਦਿੰਦੇ ਰਹਾਂਗੇ ਨਾ ਆਪਾਂ, ਜਦੋਂ ਬੜਾ ਹੋਊਗਾ ਨਾ ਆਪਾਂ ਦੁਆਇਆ ਦੂਗਾ ਜਾਂ ਫਿਰ ਆਪਣੇ ਵਰਗੇ ਹੀ ਬਣਾਉ। ਸੋ ਬੇਸਿਕਲੀ ਉਹ ਇੱਕ ਚੀਜ਼ ਹੈ ਕਿ ਇਨਸਾਨ ਕਿਵੇਂ ਪਹਿਚਾਣਦਾ। ਜਦੋਂ ਬੱਚੇ ਇੱਕ ਥੋੜ੍ਹੀ ਜ਼ਿੰਦਗੀ ਉਹਦਾ ਰੱਬ ਦਾ ਰੂਪ ਲੈ ਕੇ ਆਉਂਦਾ, ਫਿਰ ਤੁਹਾਨੂੰ ਕਿਵੇਂ ਸੁਧਾਰ ਦੋ ਸਾਰਾ ਤੁਸੀਂ ਫਿਲਮ 'ਚ ਦੇਖੋ ਕਿਵੇਂ ਲੱਗਦਾ। ਕਿਉਂਕਿ ਇਹਦੇ ਵਿੱਚ ਡਿਫਰੈਂਟ ਇਹ ਹੈ ਕਿ ਇਹਦੇ ਵਿੱਚ ਨਾ ਤਾਂ ਮਾਂ ਹੈ ਨਾ ਬਾਪ ਹੈ। ਮਾਂ ਬਾਪ ਦੇ ਵੀ ਬਹੁਤ ਦੇਖੋਗੇ, ਇਹ 'ਚ ਇੱਕ ਬੱਚੇ ਦੇ ਇੱਕ ਲੜਕੇ ਦੀ ਸਟੋਰੀ ਹੈ, ਹੈ ਨਾ। ਕਿਉਂਕਿ ਬਹੁਤ ਸਾਰੀ ਫਿਲਮਾਂ ਤੁਸੀਂ ਦੇਖੀ ਹੋਣਗੇ ਜਿਹਦੇ ਮਾਂ ਬਾਪ ਨੂੰ ਲੈ ਕੇ ਬਣਦੀ ਹੈ, ਹਰ ਚੀਜ਼ ਬਣਦੀ ਹੈ, ਡਿਫਰੈਂਟ ਬਣਦੀ ਹੈ। ਲੇਕਿਨ ਇਹਦੇ ਵਿੱਚ ਤੁਹਾਨੂੰ ਇੱਕ ਬੱਚੇ ਦੇ ਉੱਪਰ ਸਾਰਾ ਵੀ ਬੱਚਾ ਵਿੱਚ ਇੱਕ ਬੱਚਾ ਮਾਂ ਬਾਪ ਤੋਂ ਬਿਨਾਂ ਕਿੱਦਾਂ ਰਹਿੰਦਾ, ਉਹਨੂੰ ਕਿਸ ਤਰ੍ਹਾਂ ਸੰਭਾਲਦੇ, ਤੁਹਾਨੂੰ ਉਹ ਦੇਖੂਗਾ ਕਿ ਇੱਕ ਬੰਦਾ ਜਿਹੜਾ ਲੜਕਾ ਵੱਡਾ ਲੜਕਾ ਹੈ ਉਹਦਾ ਬਾਪ ਵੀ ਬੰਦਾ, ਉਹਦੀ ਮਾਂ ਵੀ ਬੰਦਾ, ਉਹਦਾ ਦੋਸਤ ਵੀ ਬੰਦਾ, ਉਹਦੀ ਭੈਣ ਵੀ ਬੰਦਾ, ਮਤਲਬ ਸਭ ਕੁਝ ਬੰਦਾ। ਉਹਦੇ ਲਈ ਉਹਦਾ ਨਾਮ ਇਸ ਕਰਕੇ ਰੱਖਿਆ ਜਾਂਦਾ ਬਿਗ ਡੈਡੀ, ਵੀ ਬਿਗ ਡੈਡੀ ਇੱਕ ਨਾਮ ਇਹ ਹੈ ਵੀ ਥੋੜੀ ਸਾਰੇ ਖਰਚ ਪੂਰੀ ਕਰ। ਬੇਸਿਕਲੀ ਐਕਚੁਅਲੀ ਰਿਸ਼ਤੇ ਮਾਮਾ ਹੈ ਜੀ, ਬੱਚੇ ਦਾ ਮਾਮਾ ਹੈ ਬੇਸਿਕਲੀ। ਸੋ ਉਹਦਾ ਬਿਗ ਡੈਡੀ, ਉਹਨੂੰ ਬਿਗ ਡੈਡੀ ਕਹਿੰਦਾ। ਸਟੋਰੀ ਫਿਲਮ ਦੇਖੋਗੇ ਤੁਹਾਨੂੰ ਸਟੋਰੀ ਪਤਾ ਲੱਗ। ਐ ਮਾਂ ਤੇਰੇ ਚਿਹਰੇ ਕੀ ਛੋਲਿਓ ਕੀ ਕਸਮ, ਹਰ ਇੱਕ ਲਕੀਰ ਮੇਂ ਜੰਨਤ ਨਜ਼ਰ ਆਤੀ ਹੈ। ਇੱਥੇ ਜਿੰਨੇ ਵੀ ਪ੍ਰੈਸ ਵਾਲੇ ਆ ਮੇਰੇ ਫਰੈਂਡ ਬੈਠੇ ਨੇ, ਹਰ ਬੰਦਾ ਮਾਂ ਤੇ ਸ਼ੇਰ ਬੋਲਦਾ, ਬਾਪ ਤੇ ਬਹੁਤ ਘੱਟ ਲੋਕਾਂ ਨੂੰ ਸ਼ੇਰ ਯਾਦ ਹੋਊਗਾ। ਜਦੋਂ ਕਿਸੇ ਦੇ ਬੱਚੇ ਦੇ ਸਿਰ ਤੇ ਬਾਪ ਨਹੀਂ ਰਹਿੰਦਾ, ਉਹ ਕਿਸ ਤਰ੍ਹਾਂ ਆਪਣੀ ਲਾਈਫ ਨੂੰ ਬਸਰ ਕਰਦਾ ਹੈ, ਕਿਸ ਤਰ੍ਹਾਂ ਜਿਉਂਦਾ ਹੈ, ਉਹਦੇ ਲਈ ਕਿੰਨੀ ਮੁਸ਼ਕਿਲ ਹੁੰਦੀ ਹੈ, ਉਹ ਫਿਲਮ 'ਚ ਅਸੀਂ ਦਿਖਾਇਆ ਕਿ ਬਾਪ ਦਾ ਅਹਿਮ ਰੋਲ ਕੀ ਹੈ। ਬਿਗ ਡੈਡੀ ਦਾ ਜਿਹੜਾ ਫਿਲਮ 'ਚ ਰਿਵੀਲ ਕਰਾਂਗੇ ਅਸੀਂ ਕਿ ਬਿਗ ਡੈਡੀ ਕਿਉਂ ਟਾਈਟਲ ਹੈ ਅਤੇ ਕਿਉਂ ਕਿਹਾ ਗਿਆ, ਉਹ ਵੀ ਲੌਜਿਕ ਹੈ, ਇੱਦਾਂ ਹੀ ਬਿਗ ਡੈਡੀ ਨੂੰ ਰੱਖਿਆ। ਥੈਂਕ ਯੂ ਸੋ ਮੱਚ।
ਵੀ ਨਾਜ਼ਰ ਦਾ ਜਿਹੜਾ ਕਰੈਕਟਰ ਹੈ ਫਿਲਮ ਦੇ ਵਿੱਚ ਉਹ ਮਾਮੇ ਦਾ ਕਰੈਕਟਰ ਹੈ, ਜਿਦਾਂ ਕਿ ਮਨਿੰਦਰ ਵੈਲੀ ਨੇ ਦੱਸ ਦਿੱਤਾ ਕਿ ਮਾਮੇ ਦਾ ਕਰੈਕਟਰ ਹੈ। ਅਸੀਂ ਇਹ ਰਿਵੀਲ ਨਹੀਂ ਕਰਨਾ ਚਾਹੁੰਦੇ ਸੀ, ਜਦੋਂ ਹੁਣ ਗੱਲ ਖੁੱਲ ਗਈ ਖੋਲ ਹੀ ਦਿੰਦੇ ਹਾਂ ਕਿ ਅਪ੍ਰੈਲ ਨੂੰ ਸਾਰਿਆਂ ਨੂੰ ਪਤਾ ਹੀ ਲੱਗ ਜਾਣਾ ਕਿ ਨਾਜ਼ਿਮ ਦਾ ਕੀ ਕਰੈਕਟਰ ਹੈ। ਨਾਜ਼ਿਮ ਇੱਕ ਐਸਾ ਰੋਲ ਪਲੇ ਕਰ ਰਿਹਾ ਹੈ ਕਿ ਉਹ ਦੱਸੇਗਾ ਕਿ ਬਾਪ ਦੇ ਕੀ ਕਿਰਦਾਰ ਹੁੰਦੇ ਨੇ ਬੱਚੇ ਦੇ ਪ੍ਰਤੀ, ਕਿ ਉਸ ਤਰ੍ਹਾਂ ਕਿਸ ਤਰ੍ਹਾਂ ਟ੍ਰੀਟ ਕੀਤਾ ਜਾਂਦਾ ਹੈ। ਅੱਜ ਕੱਲ੍ਹ ਨਹੀਂ ਸਮਝਾਇਆ ਕੈਸੇ ਬੋਲਤਾ ਹੈ ਕੈਸੇ ਚਲਤਾ ਹੈ ਉਹ ਸਭ ਕਰੈਕਟਰ ਕੇ ਹਿਸਾਬ ਸੇ ਹਮਨੇ ਚੂਜ਼ ਕੀਆ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ ਅੱਜ ਕੱਲ੍ਹ, ਕਿਉਂਕਿ ਜਿਹੜੀਆਂ ਪੰਜਾਬੀ ਮੂਵੀਜ਼ ਨੇ ਸਿੰਗਰ ਨੂੰ ਲੈ ਕੇ ਬਣਾ ਰਹੇ, ਔਰ ਕਿਉਂਕਿ ਸਿੰਗਰ ਦਾ ਇੱਕ ਹੁੰਦਾ ਇੱਕ ਸੌਂਗ ਉਹਦੇ ਹਿੱਟ ਨੇ, ਆਲਰੇਡੀ ਹਿੱਟ ਹੈ ਪੰਜਾਬੀ ਇੰਡਸਟਰੀ 'ਚ, ਔਰ ਸਿੰਗਰ ਨੂੰ ਲੈਣ ਦੇ ਕਾਰਨ ਵੀ ਨੇ, ਔਰ ਇਹ ਵੀ ਹੈ ਕਿ ਸਿੰਗਰ ਸਾਡੇ ਬਹੁਤ ਸਾਰੇ ਇਹੋ ਜਿਹੇ ਨੇ, ਆਰਟਿਸਟ ਵੀ ਬਹੁਤ ਅੱਛੇ ਨੇ, ਅੱਜ ਕੱਲ੍ਹ ਭੂਮਿਕਾਵਾਂ ਬਹੁਤ ਅੱਛੀਆਂ ਨਿਭਾ ਰਹੇ। ਤਾਂ ਅਸੀਂ ਇੱਕ ਇਹ ਸੋਚਿਆ ਕਿ ਸਾਡੀ ਫਿਲਮ 'ਚ ਇੱਕ ਸਿਨੇਮੇ 'ਚ ਜੇ ਪੰਜ ਬੰਦੇ ਵੜ ਗਏ ਤਾਂ ਅਸੀਂ ਖੁਸ਼ ਹਾਂ, ਕਿਉਂਕਿ ਫੇਸਬੁੱਕ ਜਾਂ ਇੰਸਟਾਗ੍ਰਾਮ ਦਾ ਹੋਰ ਜਿਹੜੇ ਮੀਡੀਆ ਹੈਗੇ ਆ, ਸੰਚਾਰ ਦੇ ਸਾਧਨ ਹੈਗੇ ਸਾਡੇ, ਅਸੀਂ ਚਾਹੁੰਦੇ ਪੰਜ ਬੰਦੇ ਸਾਡੇ ਸਿਨੇਮੇ ਜ਼ਰੂਰ ਜਾਣ ਜਿੱਥੇ ਵੀ ਲੱਗੀ ਹੈ, ਅਤੇ ਉਹ ਪੰਜ ਬੰਦੇ ਜੇ ਅਸੀਂ ਚੰਗਾ ਕੰਮ ਕੀਤਾ ਤਾਂ ਪੰਜ ਬੰਦੇ ਆਪਣਾ ਵਿਚਾਰ ਜ਼ਰੂਰ ਦੇਣ, ਅਤੇ ਜੇ ਉਹਨਾਂ ਪੰਜਾਂ ਨੇ ਵਿਚਾਰ ਦਿੱਤੇ, ਸ਼ੁੱਕਰਵਾਰ ਅਸੀਂ ਰਿਲੀਜ਼ ਕਰਦੇ ਹਾਂ ਅਤੇ ਸ਼ਨੀ ਅਤੇ ਐਤ ਜਿਹੜਾ ਹੁੰਦਾ ਸਾਡੇ ਫਿਲਮ ਦਾ ਪੀਕ ਹੁੰਦਾ, ਉਹ ਰਿਜ਼ਲਟ ਕੱਢਦਾ। ਅਸੀਂ ਚਾਹੁੰਦੇ ਕਿ ਸਾਡੇ ਪੰਜ ਬੰਦੇ ਜਾਣ, ਪਰ ਉਹ ਸਾਡੇ ਲਈ ਵਿਚਾਰ ਉਹੋ ਜਿਹੇ ਦੇਣ ਜਿਹੋ ਜਿਹੀ ਸਾਡੀ ਫਿਲਮ, ਅਤੇ ਸਾਨੂੰ ਇਹ ਵਿਸ਼ਵਾਸ ਹੈ ਕਿ ਉਹ ਸਾਡੇ ਲਈ ਵਿਚਾਰ ਅੱਛੇ ਦੇਣਗੇ ਔਰ ਐਤਵਾਰ ਤੱਕ ਸਾਰਾ ਸਿਨੇਮਾ ਭਰਿਆ ਹੋਊਗਾ ਜੀ। ਅਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਕੋਈ ਵੀ ਐਕਟਰ ਨੋਟੇਬਲ ਲੈ ਲਓ, ਚਾਹੇ ਬਾਲੀਵੁੱਡ ਦਾ ਲੈ ਲਓ, ਅਮਿਤਾਭ ਨੂੰ ਲੈ ਲਓ, ਦਿਲੀਪ ਸਾਹਿਬ ਨੂੰ ਲੈ ਲਓ, ਜਦੋਂ ਵੀ ਫਿਲਮ ਕਰਦਾ ਤਾਂ ਹਰ ਬੰਦਾ ਨਿਆ ਹੀ ਹੁੰਦਾ, ਡੈਬਿਊ ਤਾਂ ਹਰ ਬੰਦਾ ਕਰਦਾ, ਇਹ ਕੋਈ ਜ਼ਰੂਰੀ ਨਹੀਂ ਕਿ ਸਾਰੇ ਸਟਾਰ ਪੁੱਤਰੀ ਆਉਣਗੇ ਜਾਂ ਸਾਰੇ ਸਿੰਗਰ ਹੀ ਆਉਣਗੇ, ਫਿਰ ਤਾਂ ਫਿਲਮਾਂ ਬਣੀਆਂ ਬੰਦ ਹੋ ਜਾਣਗੀਆਂ, ਤਾਂ ਕਿਸੇ ਨਾ ਕਿਸੇ ਨੂੰ ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਏਗਾ। ਇੱਕ ਸਵਾਲ ਹੈ ਛੋਟਾ ਜਿਹਾ ਕਿ ਆਮ ਅਸੀਂ ਜਿਹੜੇ ਸਾਡੇ ਰਿਸ਼ਤੇ ਨਾਤੇ ਨੇ ਜਾਂ ਸਾਡੀ ਸਮਾਜ ਦੀ ਸੁਸਾਇਟੀ ਹੈ ਜਾਂ ਜੋ ਵੀ ਅਸੀਂ ਵੇਖਦੇ ਹਾਂ, ਉਹ 'ਚ ਜਿਹੜਾ ਹੈਗਾ ਦਾਦਾ ਹੈ ਉਸਨੂੰ ਆਪਾਂ ਕਹੀ ਗਏ ਬੱਚਾ ਵੱਡਾ ਪਾਪਾ ਕਹਿ ਲੈਂਦਾ ਹੈ, ਨਾਨੇ ਨੂੰ ਵੀ ਕਹਿ ਲੈਂਦਾ ਹੈ, ਪਰ ਸੁਸਾਇਟੀ ਦੇ ਵਿੱਚ ਮਾਮੇ ਵਾਲਾ ਅਜੇ ਤੱਕ ਜਿਹੜਾ ਹੈਗਾ ਹਿੱਸਾ ਕਦੇ ਸਾਹਮਣੇ ਨਹੀਂ ਆਇਆ, ਤੁਸੀਂ ਕਿਵੇਂ ਸੋਚਦੇ ਹੋ ਕਿ ਇਸ ਨੂੰ ਜਿਹੜੇ ਦਰਸ਼ਕ ਨੇ ਸਮਝ ਸਕਣਗੇ ਵੀ ਠੀਕ ਪਾ ਸਕਣਗੇ ਵੀ ਮਾਮਾ ਵੀ ਨਿਭਾ ਸਕਦੇ, ਦਾਦਾ ਹੋਵੇ ਨਾ
ਜਰੂਰ ਵਿੱਚ ਹੈਗਾ ਸਰ ਜੀ ਕਰਨਾ ਚਲੋ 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 ਹੈ ਇਹ ਤਾਂ